ਜੀ ਵੈਲਕਮ ਟੂ ਅਨਦਰ ਬਲੌਗ ਐਂਡ ਸਾਰਿਆਂ ਨੂੰ ਪਰਪਰੀ ਸਤਿ ਸ਼੍ਰੀ ਅਕਾਲ। ਤੋਂ ਸਵੇਰੇ ਦਾ ਟਾਈਮ ਆ ਨਾ, ਅਤੇ ਤੁਹਾਨੂੰ ਮੈਂ ਇੱਕ ਹੋਰ ਇੰਟਰਸਟਿੰਗ ਚੀਜ਼ ਦਿਖਾਉਣਾ ਤੁਹਾਨੂੰ। ਦੇਖੋ ਤੜਕੇ ਤੜਕੇ ਮਤਲਬ ਹਜੇ ਸੱਤ ਦਾ ਹਜੇ ਬਹੁਤ ਦੂਰ ਗੱਲ ਹੈ, 6 ਵੱਜ ਕੁਝ 5-7 ਮਿੰਟ ਹੋਏ ਨੇ ਅਤੇ ਹਨੇਰੀ ਹੋ ਗਈ ਸਟਾਰਟ। ਠੀਕ ਆ, ਹਨੇਰੀ ਤਾਂ ਜ਼ਿਆਦਾ ਹੁੰਦੀ ਹੈ ਥੋੜ੍ਹੀ ਜਿਹੀ, ਹਨੇਰੀ ਨਾਲੋਂ 2-4% ਘੱਟ ਆ ਹੈ ਨਾ, ਲੇਕਿਨ ਨਾਲ ਦੀ ਨਾਲ ਮੀਂਹ ਵੀ ਹੋ ਗਿਆ ਸਟਾਰਟ। ਤੜਕੇ ਤੜਕੇ ਤਾਂ ਮਾਹੌਲ, ਬੈਕ ਕੈਮਰੇ ਦਿਖਾਉਣਾ, ਉਦੋਂ ਬਾਅਦ ਕਰਦੇ ਹਾਂ ਗੱਲ ਹੈ ਨਾ ਕੀ ਗੱਲ। ਦੇਖੋ ਕਿਆ ਹੀ ਬਾਤਾਂ ਨੇ, ਕਿਆ ਹੀ ਸੀ ਨਾ, ਲੇਕਿਨ ਇੱਕ ਅੱਧੇ ਪਿੰਡ ਨੂੰ ਇੱਥੇ ਮੀਂਹ ਪੈਣ ਲੱਗੀ, ਜਿਸ ਕਰਕੇ ਉਹ ਸੀ ਹੋਜੂਗਾ। ਕਿਆ ਦੇਖੋ ਇਹ ਸਵੇਰੇ ਸਵੇਰੇ ਦਾ ਮਾਹੌਲ ਆ। ਠੀਕ ਆ, ਕਿਆ ਯਾਰ, ਵਾਹ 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 ਵਾਹ, ਇੰਟਰਸਟਿੰਗ, ਵੈਰੀ ਵੈਰੀ ਇੰਟਰਸਟਿੰਗ ਸੀ ਨਾ ਇਹ। ਆਪਾਂ ਥੋੜ੍ਹਾ ਜਿਹਾ ਚੱਲਦੇ, ਕੱਲ੍ਹ ਅਸੀਂ ਇੱਥੇ ਮਤਲਬ ਵੀਡੀਓ ਬਣਾਉਂਦੇ ਸੀ ਨਾ, ਬਹਿ ਕੇ ਮਤਲਬ ਦੇਖਿਆ ਪਿਛਲੇ ਵਲੌਗ ਦੇ ਵਿੱਚ, ਅਤੇ ਫਿਰ ਅਸੀਂ ਇੱਥੋਂ ਭੱਜੇ ਸੀਗੇ, ਇੰਨੀ ਜ਼ਿਆਦਾ ਬਾਰਿਸ਼ ਆ ਗਈ ਸੀ। 12 seconds later. ਹਲਕੇ ਪਤਾ ਲੱਗਦੇ ਆ, ਮਤਲਬ ਫੀਲ ਹੁੰਦਾ ਵੀ ਹਾਂ ਹਲਕੀ ਹਲਕੀ, ਜਿਵੇਂ ਕਿੱਦਾਂ ਨੀ ਹੁੰਦਾ ਇਹ ਕੂਲਰ ਜਿਵੇਂ ਪਾਣੀ ਛੱਡਦਾ ਹੁੰਦਾ, ਉਹ ਸੀਨ ਹੁਣ ਹੋ ਰਿਹਾ ਹੈਗਾ ਸਵੇਰੇ ਸਵੇਰੇ। ਠੀਕ ਆ, ਇਸ ਟਾਈਮ ਹੁਣ ਸ਼ੂਟ ਕਰਨਾ ਨਹੀਂ ਸੀ, ਪਰ ਜਿਹੜੇ ਨਾਲ ਹੁੰਦੇ ਅੱਜ ਲੱਗ ਰਹੇ ਸੀ ਇੱਧਰ ਡੱਕੇ, ਦੇਖੋ ਅੱਧੇ ਕੁ ਲੱਗ ਚੁੱਕੇ, ਅੱਧੇ ਕੁ ਲੱਗਣੇ ਬਾਕੀ ਨੇ ਹਜੇ, ਮੈਂ ਤਾਂ ਨਹੀਂ ਲਾਏ ਲਾਉਂਦੇ ਸੀਗੇ ਵੱਡੇ ਹੈ ਨਾ। ਹਾਂਜੀ, ਅਤੇ ਆਪਣਾ ਹੁਣ 9 ਦਾ ਟਾਈਮ ਆ, ਅਤੇ ਹੁਣ ਵਾਲਾ ਟਾਈਮ ਅਤੇ ਤੂੰ ਪਹਿਲਾਂ ਨਹੀਂ ਕਲਿੱਪਾਂ ਜਿਹੜੀ ਦੇਖੇ ਨੇ ਉਹ ਟਾਈਮ ਦੇ ਵਿੱਚ ਅੰਤਰ ਦੇਖੋ ਕਿੰਨਾ ਜ਼ਿਆਦਾ ਆ ਹੈ ਨਾ। ਇੱਕ ਮਿੰਟ ਮੈਂ ਗਾਹਾਂ ਜਾ ਕੇ ਦੇਖੋ ਕਿੰਨਾ ਫਰਕ ਹੈ। ਤੜਕੇ ਤੜਕੇ ਤਾਂ ਲੱਗਦਾ ਸੀ ਹੈ ਨਾ ਵੀ ਜਮਾਂ ਮਤਲਬ ਵੀ ਆ ਗਿਆ ਮੀਂਹ, ਮਤਲਬ ਵੀ ਮੀਂਹ ਆਇਆ ਵੀ ਮਤਲਬ ਅੰਦਾਜ਼ੇ ਨਾਲ 10 ਘੰਟਾ ਕਿਨ ਮਿੰਟ ਹੋਈ ਗਈ ਹੈ ਨਾ, ਕਦੇ ਵੱਧ ਜਾ ਕਰੇ ਕਦੇ ਘੱਟ ਜਾ ਕਰੇ, ਅੰਦਾਜ਼ੇ ਨਾਲ ਇੰਨਾ ਕੁ ਪਈ ਗਿਆ ਹੈ ਨਾ। ਅਤੇ ਹੁਣ ਦੇਖ ਲਓ ਹੁਣ ਮਤਲਬ ਜਮਾਂ ਐਨ ਪੂਰੀ ਕਾਲੜੀ ਧੁੱਪ ਨਿਕਲੀ ਪਈ ਆ, ਕੋਈ ਪਤਾ ਟਿਕਾਣਾ ਹੈ ਨਹੀਂ ਵੀ ਮੀਂਹ ਆਇਆ ਸੀ, ਮਤਲਬ ਬੇਟਾ ਤਾਂ ਚਲੋ ਥੱਲੇ ਤਾਂ ਧਰਤੀ ਦਾ ਪਤਾ ਲੱਗਦਾ, ਪਰ ਨਾ ਤਾਂ ਮੌਸਮ ਜਮਾਂ ਤਾਂ ਗਰਮ ਗਰਮ ਹੋਇਆ ਪਿਆ। ਠੀਕ ਆ, 2 hours later. ਅਤੇ ਜਿਹੜੀ ਹਾਲਤ ਜਾ ਕੱਲ੍ਹ ਖੁੱਲੀ ਬਚਾਈ ਆ ਸਾਨੂੰ ਹੀ ਪਤਾ ਹੈ ਨਾ, ਮਤਲਬ ਇੱਕੋ ਲਗਤ ਮੀਂਹ ਆ ਗਿਆ ਉੱਧਰੋਂ, ਅਤੇ ਇਹਦਾ ਪਲਸਤਰ ਹਜੇ ਕੀਤਾ ਸੀ ਤਾਜ਼ੀ, ਉਦੋਂ ਪਲਸਤਰ ਕੀਤਾ ਸੀਗਾ, ਲਾ ਲਓ 10-15 ਮਿੰਟੀ ਹੋਈ ਸੀ ਪਲਸਤਰ ਕੀਤੇ ਨੂੰ ਹੈ ਨਾ ਇਹਨੂੰ, ਅਤੇ ਉਹ ਇੰਨੇ ਹਨੇਰੀ ਮੀਂਹ ਆ ਗਿਆ ਅਤੇ ਕਣੀਆਂ ਆ ਗਈਆਂ ਨਾ ਪੂਰੀ ਫੁੱਲ। ਮੈਂ ਕੱਲ੍ਹ ਦੀ ਗੱਲ ਕਰ ਰਿਹਾ ਅੱਜ ਦੀ ਨਹੀਂ, ਠੀਕ ਆ ਵੀ ਇਹਨੂੰ ਢੱਕਣਾ ਢੁੱਕਣਾ ਵੀ ਆ, ਅਤੇ ਫਿਰ ਭੱਜ ਕੇ ਆਏ ਹਨੇਰੀ ਹਨੇਰੀ ਦੇ ਵਿੱਚ ਜ਼ਿਆਦਾ ਆਇਆ ਹੈ ਨਾ ਵੀ ਖੁੱਲੀ ਆ, ਇਸ ਤੋਂ ਉੱਧਰ ਫਿਰਦੇ ਸੀਗੇ ਡੈਡੀ ਵਰਗੇ ਭੱਜ ਕੇ ਆਏ, ਫਿਰ ਪੱਲੀਆਂ ਚੱਕੀਆਂ ਅਤੇ ਪਾਇਆ ਹੈ ਨਾ, ਅਤੇ ਨਹੀਂ ਫਿਰ ਜੇ ਨਹੀਂ ਪਾਉਂਦੇ ਤਾਂ ਪਲਸਤਰ ਰਹਿ ਜਾਂਦਾ, ਬਾਹਲਾ ਕੋਈ ਨੁਕਸਾਨ ਨਹੀਂ ਹੁੰਦਾ, ਚਲੋ ਪਲਸਤਰ ਦੁਬਾਰੇ ਕਰਨਾ ਪੈਂਦਾ, ਅਤੇ ਸ਼ੁਰੂ ਤੋਂ ਲੈ ਕੇ ਐਂਡਾ ਤੱਕ ਬਣਾਈ ਕੱਲ੍ਹ ਆ, ਮਤਲਬ ਤਿਆਰ ਗੱਲ ਕੀਤੀ ਆ, ਬਣ ਪਰਸੋ ਗਈ ਸੀ ਅਜੇ, ਹੁਣ ਤਾਂ ਚੱਲ ਸੁੱਕ ਗਈ ਹੈ ਨਾ ਨਿਸ਼ਾਨ। ਹੁਣ ਇੱਧਰ ਚੱਲ ਰਹੀ ਆਪਣੀ ਲਾਈਟ, ਅਤੇ ਆਹ ਬਹੁਤ ਹੇ ਰਹਿੰਦੀ ਹੈ। ਠੀਕ ਆ, ਇਹ ਤੁਸੀਂ ਪੁੱਛ ਰਹੇ ਸੀ ਬਹੁਤ ਲੋਕ ਵੀ ਹੈ ਨਾ ਕਾਹਤੋਂ ਨਹੀਂ ਪੱਟੀ ਰੱਖੀ ਕਾਹਤੋਂ ਆ, ਤਾਂ ਦੱਸਾਂਗੇ ਤੁਹਾਨੂੰ ਕਾਹਤੋਂ ਨਹੀਂ ਪੱਟੀ ਇਹ ਰੱਖੀ, ਤੁਹਾਡਾ ਤਾਂ ਨਹੀਂ ਪਤਾ, ਲੇਕਿਨ ਸਾਡੇ ਅਮਰੂਦਾਂ ਦੀ ਰੁੱਤ ਆ ਚੁੱਕੀ ਹੈਗੀ, ਅਤੇ ਆਹ ਅਮਰੂਦ ਆ ਜਿਹੜਾ ਬਹੁਤ ਲੱਗਦੇ ਆ ਬਹੁਤ ਜ਼ਿਆਦਾ, ਅਤੇ ਮੈਂ ਘਰੇ ਆ ਕੇ ਦਿਖਾਉਣਾ ਨਾ ਕਿਹੋ ਜਿਹੇ ਪੈਰ ਲਿਬੜ। ਇੱਦਾਂ ਤੁਹਾਨੂੰ ਜਿਹੜੀ ਖੋਲੀ ਦੀ ਹਾਈਟ ਆ ਥੋੜ੍ਹੀ ਉੱਚੀ ਲੱਗ ਰਹੀ ਹੋਊਗੀ, ਇਹ ਪਤਾ ਕੀ ਚੱਕਰ ਹੈ, ਜਦੋਂ ਲੱਗ ਗਿਆ ਖੱਡਾ ਮਤਲਬ ਜਿਹੜਾ ਤੁਹਾਨੂੰ ਪਤਾ ਹੀ ਹੋਊਗਾ ਹੈ ਨਾ, ਖੱਡਾ ਆਪਣਾ ਸਮਝਾਉਣਾ ਜਿਹੜਾ ਮਤਲਬ ਫਾਰਮ ਟਰੈਕ 60-55 ਅਸੀਂ ਮੇਰੇ ਕਈ ਬਲੌਗਾਂ ਦੇ ਵਿੱਚ ਦੇਖ ਸਕਦੇ ਹੁਣ, ਅਤੇ ਉਹਨਾਂ ਵਾਲਾ ਮਤਲਬ ਉਹਨਾਂ ਤੋਂ ਟਰਾਲੀ ਆਪਾਂ ਕਈ ਵਾਰ ਭਰਾ ਕੇ ਲਿਆ। ਠੀਕ ਆ, ਉਹਨਾਂ ਨੇ ਖੱਡਾ ਹੁਣ ਦੁਬਾਰਾ ਚਿਰੀ ਪੱਟੀ ਹੈਗੀ, ਉਹ ਮਤਲਬ ਹਜੇ ਧਰਿਆ ਨਹੀਂ, ਸੈੱਟ ਕਰੀ ਜਾਂਦੇ ਆ, ਅਤੇ ਉਹ ਜਦੋਂ ਕਰਤਾ ਆਪਾਂ ਟਰਾਲੀ ਭਰਾ ਕੇ ਇੱਥੇ ਸਿੱਟਣੀ ਪਊ, ਉਦੋਂ ਬਾਅਦ ਮੈਸ ਬੰਨੀ ਜਾਊਨੀ, ਮੈਸ ਨਹੀਂ ਬੰਨੀ ਜਾਂਦੀ, ਤੈਨੂੰ ਮਾਮਾ ਕਰਦੇ ਕੈਮਰਿਆਂ ਦਿਖਾਉਂਦਾ ਨਾ ਕਿੰਨੀ ਉੱਚੀ ਹੈ, ਇੰਨਾ ਕੁ ਫਰਕ ਆ ਦੇਖੋ ਇਹਦਾ, ਕਾਫੀ ਉੱਚੀ ਹੱਦ ਤੱਕ ਕਾਫੀ ਉੱਚੀ ਹੈ। ਫਾਈਨਲੀ ਇੱਥੇ ਬਣ ਗਈ ਆਪਣੀ ਸੱਪ ਸੀਨ ਖੱਡ ਦੇ ਵਿੱਚ, ਉਹ ਆਪਾਂ ਕੱਢਣੀ ਆ ਅਤੇ ਸ਼ਿਕਾਰ ਕਰਨਾ, ਆਪਾਂ ਖੁੱਲ੍ਹੇ ਦਿਲ ਨਾਲ ਕਰਾਂਗੇ ਸੱਪ ਸੀਨ ਦਾ, ਅਤੇ ਬਹੁਤ ਇਕੱਠ ਹੋਇਆ ਹੈ ਨਾ ਇੱਥੇ ਦੇਖ ਸਕਦੇ ਲੋਕ ਦੂਰ ਦੂਰ ਆ। ਅਤੇ ਹੁਣ ਆਪਾਂ ਚੱਲਦੇ ਹਾਂ ਆਟਾ ਧਰਨ 'ਤੇ, ਆ ਜਾਓ ਸਿੱਧਾ, ਹੁਣ ਤੁਹਾਨੂੰ ਮਿਲਦੇ ਹਾਂ ਬਾਈਕ ਦੇ ਉੱਪਰ, ਆ ਜਾਓ।
12 seconds later. हाँ जी, तो शाम के हो चुके हैं 6 है ना, तो 6 का माहौल है। धुप देखो कि सरा सुहानी सुहानी तो नहीं कह सकते क्योंकि ये अपन दिंदी है गर्मी। तो हूँ अपनी तुम्हें पता ना लाइट चली जाती है मोटर वाली, तो आप देखना इधर पानी, तो अपना पा रही पानी जोड़ा पै रहा वह पै रहा आ वाहन च, इस करके देख रहे हैं जमा सिखर देख के आना। लग गया तो भर गया तो मोटर ऑफ करेंगे, अगर नहीं भरा तो मोटर ऑन रहने ऑन रहने देंगे, मोटर चलेगी और क्या रहे रहेंगे ना। एक बुझे तो किन्ने बुझे बन चुके ने, क्या ही सीन उधर देखो, वाओ वंडरफुल शॉट। उदे जिहड़ा थां रहा सी अज आराम चुके देखो, उदू बाद कई बार मन ही फिर गया लेकिन शूट करन दा अज मौका मिलिया है ना। उदे भी इन्ना कु थाई रहा सीगा, आही लास्ट कहरा सी उदे भी, अज भी आही लास्ट कहरा, तो आराम गया दुआ मोटर बंद होते भी गल सीगी। तो देखो फाइनली आराम चुके, तो बंगी देख लैने है ना, जे बंगी आराम गई हुई फिर बस घर जाके कर देंगे मोटर बंद, तो मो उधरों मोटर बंद, इधरों ब्लॉग बंद, इधरों मोबाइल बंद, उदू बाद अपना वीडियो तैयार करनी शुरू, तो अपलोड करनी थंबनेल वगैरह बना के। तो ऑलमोस्ट फुल भारी चुकी है देख लो, वैसे बदलबाजी का मतलब है ना माहौल रेंदे है कि रोज़ मीह आ जाता, इस करके मीह घट ही रखे, रेहू तो सीटा नहीं है ना, रेह वाली घट रख देंगे आप, रिस्क कहू लेना घट रही आह पानी तो वाधू आ। चलो फिर भर गया ना तुरतों तुर, ओ देखो भर गया, तो हम चलो फिर करते हैं मोटर बंद जा। कई दिन बाद है ना अच पूरी लाइट आई है, काफ़ी चिर हो गया, कम से कम हो गया हूँ बहुत टाइम हो गया होगा, कल ही रात को आई सी, पता नहीं डबल वारी चली सी उदे आई सी लाइट पूरी, उस तो बाद मतलब उदू पहला नहीं आई, उस तो बाद नहीं आई, अज आई लाइट पूरी है ना। डबल वारी पता नहीं कल चली सी, पता नहीं परसों चली सी, वो मैं भुल चुके है ना। तो इतों सीन देखो, इतने करके मैं कहना आप फोटो ना खिंच लिए। हाँ जी, तो चलो फिर आप मोटर मोटर सब कुछ बंद वगैरह हो गई है ना, लाइट अपने भी चली गई। तो चलो फिर आप अज्ज दे ब्लॉग दे इत्थे करदे एंड, ते आ ब्लॉग चंगा लगे तो अपने चैनल नू कर दिओ सबसक्राइब, ते चलो फिर आप मिलते हैं होर नवीं वीडियो दे विच, गुड बाय एंड सत श्री अकाल।